सब्सक्राइब करें चर्चिकला टाइम टीवी को और लेटेस्ट अपडेट पाने के लिए प्रेस करें बेल आइकन को। गौड़ी महला पंजमा अनिक रसा खाए जैसे टोर मोकी जेवरी बांधे हो चोर मृतक दे साध संग बेहुना आवत जात जोनी दुख खीना रहा हो अनक बस्त्र सुंदर पहराया ज्यों डरना खेत माहे डराया सगल शरीर आवत सब काम निफल मानुख जपै नहीं नाम कहो नानक जा को भय दयाला साध संग मिल भजें गोपाला। वाहिगुरु जी का खालसा वाहिगुरु जी की फतेह। गुरु सवारी सात संगत ऊता बाणी विच गुरु महाराज ने अनेक ही प्रवान दे के सानू समझाउण दा यतन कीता कि मनुखा देही किस कार्ज लई मिली। जे वह कार्ज नहीं करदे तो फिर साडे विच ते पशुआं विच की फर्क। महाराज सच्चे पातशाह दे बख्शे होए बचना विचों रोज़ प्रेरणा मिलती पई प्राप्त मानुख दे होरियां गोविंद मिलन की ए तेरी भरियां। अवर काज तेरे किते न काम मेरे साध संगत भज केवल ना। इस तों वधेरे होर सरल शब्दां विच की समझाया जा सकता। भगत कबीर जी वर्गी महान आत्मा ने समझाया आख्या जदों तीकर मनुख परमात्मा का सिमरन नहीं करता उदों तीकर उहदा मनुखी जन्म विच आउणा ही लाभवंद नहीं। महापुरशां दा वचन है गुरसेवा ते भगत कमाई तब ए मानस दे ही पाई। हुण कई लोग सवाल करते ने जी पहला गुरु की सेवा की पहला भगती कमाई फिर मनुखा दे ही पाई। नहीं, इस नुक्ते नूं समझण लई अनवय करना पवेगा। तब ए मानुस देही पाई गुर सेवा ते भगत कमाई। मनुखा देही पाई सफल तां जाणो जे गुरु दी सेवा करके परमात्मा दी भगती कीती। जदों तीकर असी ओह कार्ज नहीं करदे जिस कार्ज लई सानूं परमात्मा ने मनुखा देही दित्ती है ये साडा आउणा किहड़े काम है। पातशाह ते कहिंदे ने आमन आए जगत मैं बिन बूझे पस टोर। आउण नूं ते असीं आ गए पर जे आउण दा मकसद नहीं समझिया ते फिर साडे विच ते पशुआं टोरां विच की फर्क है। गल की महाराज ने बार बार सानूं ये प्रेरणा कीती भाई ये मनुखा देही बड़ी कीमती है। 84 लख भ्रमत्या दुलभ जन्म पायो रे मूड़े तू होछे रस लपटाए। कितने एक प्रमाण दिते जान जो गुरु महाराज ने सानू सुत्या नू जगाउण लई दिते ते आख्या मनुखा देही तां ही सफल है। पर मृतक दे साध संग बिहुना जदों तीकर गुरु की संगत नहीं करते जदों तीकर जीवन का मकसद नहीं समझते तो यह देही मृतक जाणो। हुण तुसीं आखोगे मृतक मृतक ते मरे हुए नू कहिंदे असीं तां तुरे फिरदे पर नहीं जदों अंदरों वो आत्मक जीवन नहीं हैगा ते मरे हुए हैं। ये गल समझण लई गुरबाणी दी विचार करनी पवेगी। जदों महाराज सानू ये ताड़ना भी करते ने ओए बंदे
ਜੇ ਮਨੁੱਖਾ ਜੂਨੀ ਵਿੱਚ ਆ ਕੇ ਤੂੰ ਇਹ ਕੰਮ ਨਹੀਂ ਕਰਦਾ, ਫਿਰ ਹੋਰ ਕਿਹੜੀ ਜੂਨੀ ਵਿੱਚ ਕਰੇਗਾ। ਭਗਤ ਜੀ ਤਾਂ ਕਹਿੰਦੇ ਨੇ, ਚਾਰ ਪਾਮ ਦੁਏ ਸਿੰਘ ਗੁੰਗ ਮੁੱਖ, ਤਬ ਕੈਸੇ ਗੁਣ ਗਈਏ, ਉਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ। ਆਖਿਆ ਜਦੋਂ ਤੇਰੇ ਚਾਰ ਪੈਰ ਹੋਣਗੇ, ਜਦੋਂ ਤੇਰੇ ਦੋ ਸਿੰਘ ਹੋਣਗੇ, ਜਦੋਂ ਤੂੰ ਮੂੰਹ ਤੋਂ ਗੁੰਗਾ ਹੋਵੇਂਗਾ, ਜਦੋਂ ਤੈਨੂੰ ਉੱਠਦਿਆਂ ਬਹਿੰਦਿਆਂ ਡੰਡੇ ਪੈਣਗੇ, ਉਦੋਂ ਤੂੰ ਸਿਮਰਨ ਕਰੇਂਗਾ। ਇਸ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਫਰਮਾਇਆ, ਮ੍ਰਿਤਕ ਦੇ ਸਾਧ ਸੰਗ ਬੇਹੂਨਾ। ਭਾਈ, ਉਸ ਦੇਹ ਨੂੰ ਮ੍ਰਿਤਕ ਸਮਝੋ, ਉਹਦੇ ਅੰਦਰ ਆਤਮਕ ਜੀਵਨ ਦੀ ਜੋਤ ਨਹੀਂ ਜਗੀ, ਅਤੇ ਜਦੋਂ ਤੀਕਰ ਗੁਰੂ ਦੀ ਸੰਗਤ ਨਹੀਂ ਕਰਦਾ, ਇਹ ਆਤਮਕ ਜੀਵਨ ਦੀ ਜੋਤ ਜਗਦੀ ਨਹੀਂ। ਇਸ ਲਈ ਪਾਤਸ਼ਾਹ ਨੇ ਉਸ ਮਨੁੱਖਾ ਦੇਹੀ ਨੂੰ ਮ੍ਰਿਤਕ ਨਾਲ ਤੁਲਨਾ ਦਿੱਤੀ। ਆਵਤ ਜਾਤ ਜੋਨੀ ਦੁੱਖ ਖੀਨਾ, ਬਸ ਇਹਦਾ ਨਤੀਜਾ ਕੀ ਨਿਕਲੇਗਾ? ਆਵਤ ਜਾਤ, ਜੰਮਣ ਮਰਨ ਦੇ ਚੱਕਰ ਵਿੱਚ ਪੈ ਜਾਓ, ਔਰ ਵੱਖ ਵੱਖ ਜੂਨੀਆਂ ਦੇ ਅੰਦਰ ਭਟਕਦੇ ਹੋਏ ਦੁੱਖ ਖੀਨਾ, ਦੁੱਖ ਸਹਿਣ ਕਰਕੇ ਖੀਨ ਕਮਜ਼ੋਰ ਹੋ ਜਾਓ, ਫਿਰ ਉਹ ਆਤਮਕ ਬਲ ਜਿਹੜਾ ਪੈਦਾ ਹੀ ਨਹੀਂ ਹੁੰਦਾ। ਇਸ ਵਾਸਤੇ ਇਸ ਮਨੁੱਖਾ ਦੇਹੀ ਵਿੱਚ ਹੀ ਇਹ ਕੰਮ ਕੀਤਾ ਜਾ ਸਕਦਾ। ਪਰ ਸਾਡੀ ਕੀ ਹਾਲਤ ਹੈ? ਅਨਕ ਰਸਾ ਖਾਏ ਜੈਸੇ ਢੋਰ, ਜਿਵੇਂ ਪਸ਼ੂ ਖੁਰਲੀ ਦੇ ਉੱਤੇ ਪੱਠੇ ਖਾਂਦਾ ਹੈ, ਆਪਣਾ ਢਿੱਡ ਭਰ ਲੈਂਦਾ। ਕੀ ਮਨੁੱਖਾਂ ਦੀ ਵੀ ਇਹੋ ਹਾਲਤ ਨਹੀਂ? ਕਈ ਤਰ੍ਹਾਂ ਦੇ ਪਦਾਰਥ ਖਾਂਦੇ ਹਾਂ, ਕਦੇ ਖੱਟੇ, ਕਦੇ ਮਿੱਠੇ, ਕਦੇ ਚਟਪਟੇ, ਕਦੇ ਕੋਈ, ਕਦੇ ਕੋਈ। ਅਨਕ ਰਸਾ ਖਾਏ ਜੈਸੇ ਢੋਰ, ਜਿਵੇਂ ਪਸ਼ੂ ਢਿੱਡ ਭਰ ਲੈਂਦਾ, ਮਨੁੱਖ ਵੀ ਇਸੇ ਤਰ੍ਹਾਂ, ਬਲਕਿ ਪਸ਼ੂ ਤਾਂ ਉਹਨਾਂ ਕੀ ਖਾਂਦਾ ਜਿੰਨਾ ਉਸ ਦੇ ਅੱਗੇ ਪਾਇਆ ਜਾਂਦਾ, ਪਰ ਮਨੁੱਖ ਤਾਂ ਖਾਣ ਨਾਲੋਂ ਜ਼ਿਆਦਾ ਗਵਾਉਂਦਾ ਹੈ। ਸੱਚਮੁੱਚ ਅੱਜ ਜਦੋਂ ਸਾਡੇ ਵਿਆਹ ਸਮਾਗਮਾਂ 'ਤੇ, ਮ੍ਰਿਤਕ ਸਮਾਗਮਾਂ 'ਤੇ ਦੇਖਿਆ ਜਾਂਦਾ, ਇਤਨੇ ਪਦਾਰਥ ਬਣਾਏ ਜਾਂਦੇ ਨੇ ਜਿੰਨੇ ਮਨੁੱਖ ਖਾ ਨਹੀਂ ਸਕਦਾ, ਪਰ ਇਹਦੇ ਅੰਦਰ ਇੱਕ ਖਾਣ ਦੀ ਹੜਬ ਹੈ। ਪਲੇਟਾਂ ਭਰ ਲੈਂਦੇ ਨੇ, ਉਹ ਖਾਧਾ ਨਹੀਂ ਜਾਂਦਾ, ਫਿਰ ਉਸ ਨੂੰ ਡਸਟਬੀਨ ਵਿੱਚ ਪਾਉਂਦੇ ਨੇ। ਮੈਂ ਹੁਣੇ ਹੁਣੇ ਇੰਫਾਲ ਤੋਂ ਆਇਆ, ਉੱਥੇ ਲੰਗਰ ਵਿੱਚ ਲਿਖ ਕੇ ਜਗ੍ਹਾ ਜਗ੍ਹਾ ਲਿਖਿਆ, ਉਹ ਪਿਆਰੇ ਉਹ ਧਿਆਨ ਮਾਰੋ, ਇੱਕ ਫਸਲ ਨੂੰ ਤਿਆਰ ਹੁੰਦਿਆਂ, ਬੀਜਦਿਆਂ, ਪਕਾਉਂਦਿਆਂ, ਸੰਭਾਲਦਿਆਂ ਕਿੰਨਾ ਟਾਈਮ ਲੱਗਦਾ, ਪਰ ਤੁਸੀਂ ਜਦੋਂ ਡਸਟਬੀਨ ਵਿੱਚ ਸੁੱਟ ਦਿੰਦੇ ਹੋ ਅਤੇ ਗਵਾਉਣ ਲੱਗਦਿਆਂ ਕਿੰਨੀ ਦੇਰ ਲੱਗਦੀ? ਕੁਝ ਅਕਲ ਨੂੰ ਹੱਥ ਮਾਰੀਏ, ਕੁਝ ਆਪਣੇ ਅੰਦਰ ਚਾਹਤ ਮਾਰੀਏ। ਇਹ ਠੀਕ ਹੈ, ਖਾਣਾ ਤਾਂ ਜ਼ਰੂਰ ਹੈ, ਪਰ ਅੱਜ ਖਾਣ 'ਤੇ ਵੀ ਲੋਕ ਝਗੜਦੇ, ਕੀ ਖਾਈਏ ਜੀ, ਕੀ ਨਾ ਖਾਈਏ। ਉਹ ਕਦੇ ਬਾਬਾ ਨਾਨਕ ਜੀ ਨੂੰ ਪੁੱਛ ਲਓ, ਸਮਝ ਆ ਜਾਏਗੀ ਕੀ ਖਾਣਾ ਕੀ ਨਹੀਂ ਖਾਣਾ। ਉਹ ਤਾਂ ਫਰਮਾਉਂਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਭਾਈ, ਇਹੋ ਜਿਹਾ ਖਾਣਾ ਨਾ ਖਾਓ ਜਿਸ ਖਾਣ ਦੇ ਨਾਲ ਸਰੀਰ ਪੀੜਿਤ ਹੋਵੇ, ਮਨ ਵਿਕਾਰੀ ਹੋਵੇ। ਪਰ ਅੱਜ ਅਸੀਂ ਉਹ ਚੀਜ਼ਾਂ ਖਾਣ 'ਤੇ ਜ਼ੋਰ ਲਾ ਰਹੇ ਹਾਂ, ਫਿਰ ਅੱਗਾ ਪਿੱਛਾ ਨਹੀਂ ਸੋਚਦੇ, ਫਿਰ ਕਈ ਬਿਮਾਰੀਆਂ ਨੂੰ ਸਹਿੜ ਲੈਂਦੇ ਹਾਂ। ਗੁਰਬਾਣੀ ਤਾਂ ਕਹਿੰਦੀ, ਬਹੁ ਸਾਧੋਂ ਦੁੱਖ ਪ੍ਰਾਪਤ ਹੋਵੇ, ਭੋਗੋਂ ਰੋਗ ਸਵੰਤ ਵਿਗੋਵੇ। ਜਿੰਨੇ ਜ਼ਿਆਦਾ ਸਵਾਦ ਅਤੇ ਚਸਕੇ ਲਾਏ ਜਾਣਗੇ, ਉਹਨੇ ਰੋਗ ਲੱਗਣਗੇ, ਉਹਨੀਆਂ ਬਿਮਾਰੀਆਂ ਚੰਬੜਗੀਆਂ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮਨੁੱਖ ਦੀ ਹਾਲਤ ਕੀ ਹੈ? ਅਨਕ ਰਸਾ ਖਾਏ ਜੈਸੇ ਢੋਰ, ਜਿਵੇਂ ਪਸ਼ੂ ਖੁਰਲੀ 'ਤੇ ਪੱਠੇ ਖਾਂਦੇ ਨੇ, ਇਸੇ ਤਰ੍ਹਾਂ ਮਨੁੱਖ ਕਈ ਤਰ੍ਹਾਂ ਦੇ ਪਦਾਰਥ ਖਾਂਦੇ ਨੇ।
ਤੇ ਖਾਣ ਲੱਗਿਆਂ ਸੋਚਦੇ ਨਹੀਂ ਕਿੰਨਾ ਖਾਣਾ ਕਿੰਨਾ ਨਹੀਂ ਖਾਣਾ, ਢਿੱਡਵਾਂ ਭਰ ਲੈਂਦੇ ਨੇ ਖੋਤਿਆਂ ਵਾਂਗੂ। ਭਗਤ ਕਬੀਰ ਜੀ ਨੇ ਸਾਡੀ ਇਸ ਕਰਤੂਤ ਨੂੰ ਵੇਖ ਕੇ ਇੱਕ ਸ਼ਬਦ ਲਿਖਿਆ, ਕਹਿੰਦੇ ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਭੁੱਲੈ ਬਿਰੋਲੈ ਨੀਰ। ਆਖਿਆ ਮੈਂ ਐਸਾ ਅਚਰਜ ਤਮਾਸ਼ਾ ਦੇਖਿਆ ਕਿ ਲੋਕ ਦੁੱਧ ਦੇ ਭੁਲੇਖੇ ਪਾਣੀ ਰਿੜਕੀ ਜਾਂਦੇ ਨੇ। ਹਰੀ ਅੰਗੂਰੀ ਗਧਾ ਚਰੈ, ਨਿਤ ਉੱਠ ਹਾਸੈ ਹਿੰਗੈ ਮਰੈ। ਸਵੇਰੇ ਉੱਠ ਕੇ ਚੰਗੇ ਚੰਗੇ ਪਦਾਰਥ ਖਾਂਦੇ ਨੇ, ਸਾਰਾ ਦਿਨ ਫਿਰ ਹਾ ਹਾ ਹੂ ਹੂ ਕਰਦੇ। ਜੇ ਕੋਈ ਸਮਝਾਉਣ ਦਾ ਯਤਨ ਕਰੇ ਤਾਂ ਆਖਣਗੇ ਅਸੀਂ ਖਾਵਾਂਗੇ, ਤੁਹਾਡੇ ਘਰੋਂ ਖਾਂਦੇ ਹਾਂ, ਤੁਹਾਡੇ ਘਰੋਂ ਪੈਸੇ ਲੈ ਕੇ ਪੀਂਦੇ ਹਾਂ, ਅੱਗੋਂ ਉਲਟਾ ਜਵਾਬ ਦੇਣਗੇ। ਜੇ ਕੋਈ ਸਮਝਾਉਣ ਦਾ ਯਤਨ ਕਰੇ ਤਾਂ ਅਮੋਹਾ ਭੈਂਸਾ, ਜਿਸ ਤਰ੍ਹਾਂ ਅਮੋੜ ਭੈਂਸਾ ਹੁੰਦਾ ਇਸ ਤਰ੍ਹਾਂ ਅੱਗੋਂ ਮਾਰਨ ਨੂੰ ਪੈਂਦੇ। ਗੱਲ ਸੁਣਨੀ ਨਹੀਂ, ਸਮਝਣੀ ਨਹੀਂ, ਮੰਨਣੀ ਨਹੀਂ, ਫਿਰ ਮਹਾਰਾਜ ਕਹਿੰਦੇ ਹੁੰਦਾ ਕੀ ਹੈ, ਮੋਹ ਕੀ ਜੇਵਰੀ ਬੰਨਦੇ ਹੋ ਚੋਰ। ਜਿਵੇਂ ਸੰਨ ਉੱਤੇ ਚੋਰ ਫੜਿਆ ਜਾਏ ਨਾ, ਫਿਰ ਉਹਨੂੰ ਜੁੱਤੀਆਂ ਪੈਂਦੀਆਂ ਵਾਰ ਨਹੀਂ ਆਉਂਦੀ, ਫਿਰ ਉਹ ਭਾਵੇਂ ਹੱਥ ਵੀ ਜੋੜੇ ਉਹਦੀ ਕੋਈ ਫਰਿਆਦ ਨਹੀਂ ਸੁਣਦਾ। ਸੱਚਮੁੱਚ ਸਾਡੀ ਹਾਲਤ ਇਹੋ ਜਿਹੀ ਬਣ ਗਈ, ਅਣਕ ਰਸਾ ਖਾਏ ਜੈਸੇ ਢੋਰ, ਮੋਹ ਕੀ ਜੇਵਰੀ ਬੰਨਦੇ ਹੋ ਚੋਰ। ਫਿਰ ਇਹਨਾਂ ਪਰਿਵਾਰ ਦੇ ਸੰਬੰਧਾਂ ਦੇ ਮੋਹ ਵਿੱਚ ਫਸ ਜਾਂਦੇ, ਔਰ ਇਸ ਜੇਵਰੀ ਰੱਸੀ ਵਿੱਚ ਬੱਧੇ ਹੋਏ ਜਿਵੇਂ ਚੋਰ ਬੱਧੇ ਨੇ, ਇਸ ਤਰ੍ਹਾਂ ਬੱਧ ਜਾਂਦੇ। ਫਿਰ ਪਾਤਸ਼ਾਹ ਕਹਿੰਦੇ ਮ੍ਰਿਤਕ ਦੇ ਸਾਧ ਸੰਗ ਬਿਹੂਨਾ। ਭਾਈ ਜਦੋਂ ਤੀਕਰ ਗੁਰੂ ਦੀ ਸੰਗਤ ਨਹੀਂ ਕਰਦੇ, ਗੁਰੂ ਦੀ ਸੰਗਤ ਤੋਂ ਬੇਹੂਨ ਜਿਹੜੇ ਬੰਦੇ ਹਨ ਉਹਨਾਂ ਨੂੰ ਮ੍ਰਿਤਕ ਸਮਝੋ। ਪਾਤਸ਼ਾਹ ਨੇ ਤੇ ਸੁਖਮਨੀ ਸਾਹਿਬ 'ਚ ਫਰਮਾਇਆ, ਨਾਮ ਬਿਨਾਂ ਜੇਤਾ ਵਿਵਹਾਰ, ਜਿਉਂ ਮ੍ਰਿਤਕ ਮਿਥਿਆ ਸਿੰਗਾਰ। ਜਿਵੇਂ ਮੁਰਦੇ ਦੇ ਉੱਤੇ ਕਿਤਨੇ ਦੁਸ਼ਾਲੇ ਪਾ ਦਿਓ, ਕਿਤਨੀਆਂ ਕੀਮਤੀ ਚੀਜ਼ਾਂ ਪਾ ਦਿਓ, ਉਹ ਤਾਂ ਮ੍ਰਿਤਕ ਹੈ। ਸੱਚਮੁੱਚ ਜਿਹੜਾ ਮਨੁੱਖ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਗੁਰੂ ਦੀ ਸੰਗਤ ਨਹੀਂ ਕਰਦਾ, ਮਹਾਰਾਜ ਕਹਿੰਦੇ ਨੇ ਮ੍ਰਿਤਕ ਦੇ ਸਾਧ ਸੰਗ ਬੇਹੂਨਾ, ਆਵਤ ਜਾਤ ਜੋਨੀ ਦੁੱਖ ਖੀਨਾ। ਉਹ ਫਿਰ ਜੰਮਣ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ, ਵੱਖ ਵੱਖ ਦੁਨੀਆਂ ਦੇ ਕਸ਼ਟ ਸਹਿੰਦਾ ਹੋਇਆ ਹੋਰ ਵਧੇਰੇ ਖੀਨ ਕਮਜ਼ੋਰ ਹੋ ਜਾਂਦਾ। ਰਹਾਉ ਅਨਕ ਬਸਤਰ ਸੁੰਦਰ ਪਹਿਰਾਇਆ, ਅਨਕ ਕਈ ਤਰ੍ਹਾਂ ਦੇ ਬਸਤਰ ਸੋਹਣੇ ਤੋਂ ਸੋਹਣੇ ਪਹਿਰਦਾ ਪਰ ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ ਨੇ ਫਿਰ ਉਸ ਬੰਦੇ ਦੀ ਹਾਲਤ ਉਹ ਸਮਝੋ, ਜਿਉਂ ਡਰਨਾ ਖੇਤ ਮਾਹੇ ਡਰਾਇਆ। ਕੈਸੀ ਸਰਲ ਜਿਹੀ ਮਿਸਾਲ ਦਿੱਤੀ, ਆਮ ਤੌਰ 'ਤੇ ਦੇਖਿਆ ਹੋਵੇਗਾ ਕਿ ਜ਼ਿਮੀਂਦਾਰ ਆਪਣੀ ਫਸਲ ਨੂੰ ਬਚਾਉਣ ਵਾਸਤੇ ਇੱਕ ਲੰਬੀ ਜਿਹੀ ਸੋਟੀ ਲੈ ਕੇ, ਇੱਕ ਛੋਟੀ ਜਿਹੀ ਸੋਟੀ ਬੰਨ ਕੇ ਉਹਨੂੰ ਕਮੀਜ਼ ਪਵਾ ਦਿੰਦਾ, ਉਹਨੂੰ ਕੱਪੜੇ ਪਵਾ ਦਿੰਦਾ, ਅਤੇ ਦੂਰੋਂ ਕੀ ਨਜ਼ਰ ਆਉਂਦਾ, ਕੋਈ ਬੰਦਾ ਖੜ੍ਹਾ ਹੈ। ਸੱਚਮੁੱਚ ਗੁਰਦੇਵ ਕਹਿੰਦੇ ਨੇ ਜਿਹੜੇ ਬੰਦੇ ਕਈ ਤਰ੍ਹਾਂ ਦੇ ਬਸਤਰ ਅਤੇ ਪੁਸ਼ਾਕਾਂ ਵੀ ਪਾਉਂਦੇ ਨੇ ਪਰ ਨਾਮ ਨਹੀਂ ਜਪਦੇ, ਉਹ ਡਰਨੇ ਤੋਂ ਵੱਧ ਕੁਝ ਵੀ ਨਹੀਂ। ਅਨੇਕ ਬਸਤਰ ਸੁੰਦਰ ਪਹਿਰਾਇਆ, ਜਿਉਂ ਡਰਨਾ ਖੇਤ ਮਾਹੇ ਡਰਾਇਆ। ਇਹ ਗੱਲਾਂ ਵਿਚਾਰਨ ਦੀਆਂ ਹਨ, ਇਹਨਾਂ ਤੋਂ ਪ੍ਰੇਰਨਾ ਲੈਣ ਦੀ ਗੱਲ ਹੈ। ਜਿੱਥੇ ਖਾਣ ਦੀ ਅਸੀਂ ਬੇਪਰਵਾਹੀ ਵਰਤਦੇ ਹਾਂ, ਲਾਪਰਵਾਹੀ ਵਰਤਦੇ ਹਾਂ, ਉੱਥੇ ਪਾਉਣ ਦਾ ਵੀ ਹਾਲ ਬੜਾ ਮਾੜਾ ਹੈ। ਕਈ ਤਰ੍ਹਾਂ ਦੇ ਕੱਪੜਿਆਂ ਨਾਲ ਟਰੰਕ ਭਰੇ ਪਏ ਨੇ, ਹੋਰ ਲਿਆਓ ਹੋਰ ਲਿਆਓ, ਨਵੇਂ ਫੈਸ਼ਨ ਦੇ ਲਿਆਓ। ਸੱਚਮੁੱਚ ਇਸੇ ਤਰ੍ਹਾਂ ਖਾਣਾ ਜ਼ਰੂਰੀ ਜ਼ਰੂਰ ਹੈ, ਪਹਿਨਣਾ ਜ਼ਰੂਰੀ ਹੈ, ਪਰ ਕੀ ਪਹਿਨਣਾ ਕੀ ਨਹੀਂ ਪਹਿਨਣਾ। ਖਾਣਾ ਜ਼ਰੂਰੀ ਹੈ, ਕੀ ਖਾਣਾ ਕੀ ਨਹੀਂ ਖਾਣਾ। ਬਾਬੇ ਨੇ ਤਾਂ ਬੜੀ ਕਿਰਪਾ ਕੀਤੀ, ਆਖਿਆ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ,
जित पैदे तन पीड़ी है मन में चले विकार। हुण ते असीं पोशाकां ही उहो जिहियां पा रहे, ਵਿਆਹੀਆਂ ਅਤੇ ਕੁੜੀਆਂ ਕੁਆਰੀਆਂ ਦਾ ਪਤਾ ਹੀ ਨਹੀਂ ਲੱਗਦਾ। ਵਿਆਹੀਆਂ ਤਾਂ ਚਲੋ ਹਾਰ ਸ਼ਿੰਗਾਰ ਕਰ ਲੈਣ, ਉਹਨਾਂ ਨੂੰ ਹੱਕ ਹਾਸਲ ਹੈ, ਪਰ ਇੱਥੇ ਤਾਂ ਹੁਣ ਕੁਆਰੀਆਂ ਵੀ ਫੈਸ਼ਨ ਕਰੀ ਫਿਰਦੀਆਂ ਨੇ, ਪਛਾਣ ਹੀ ਕੋਈ ਨਹੀਂ। ਪਰ ਜੇ ਉਹਨਾਂ ਨੂੰ ਪੁੱਛੋ ਬਈ ਕਿਸੇ ਨੂੰ ਜਪਜੀ ਸਾਹਿਬ ਆਉਂਦਾ, ਕਿਸੇ ਨੂੰ ਕੋਈ ਗੁਰਬਾਣੀ ਦਾ ਸ਼ਬਦ ਆਉਂਦਾ, ਨਾ ਪਤਾ ਹੀ ਕੋਈ ਨਹੀਂ, ਤਾਂ ਫਿਰ ਕੀ ਹੋਇਆ? ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਂਦੇ ਨੇ, ਅਨਕ ਬਸਤਰ ਸੁੰਦਰ ਪਹਿਰਾਇਆ, ਜਿਉਂ ਡਰਨਾ ਖੇਤ ਮਾਹੇ ਡਰਾਇਆ। ਆਓ ਅਸੀਂ ਆਪਣੇ ਅੰਦਰ ਝਾਤ ਮਾਰੀ, ਗੁਰੂ ਨੇ ਤਾਂ ਸਾਨੂੰ ਬੜਾ ਟਾਈਮ ਟੇਬਲ ਬਣਾ ਕੇ ਦਿੱਤਾ ਸੀ, ਭਾਈ ਗੁਰੂ ਕੇ ਸਿੱਖ ਖਵਾਉਣ ਵਾਲੇ ਹੋ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਤੇ ਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਠੀਕ ਹੈ, ਮਨੋਰੰਜਨ ਲਈ ਬੜੀਆਂ ਚੀਜ਼ਾਂ ਆ ਗਈਆਂ ਨੇ, ਪਰ ਜਿਹਨਾਂ ਘਰਾਂ ਵਿੱਚ ਟੀ ਵੀ ਆ ਗਿਆ, ਜਿਹਨਾਂ ਘਰਾਂ ਵਿੱਚ ਮੋਬਾਈਲ ਆ ਗਏ ਨੇ, ਹੋਰ ਪਤਾ ਨਹੀਂ ਕੀ ਕੀ ਮਨੋਰੰਜਨ ਦੀਆਂ ਬਿਮਾਰੀਆਂ ਆਈਆਂ ਨੇ, ਰਹਿ ਰਾਸਤਾ ਪਾਠ ਹੀ ਭੁੱਲ ਗਿਆ। ਮੈਂ ਕਿਸੇ ਬਹੁਤ ਪ੍ਰੇਮੀ ਪਰਿਵਾਰ ਦੇ ਘਰ ਇੱਕ ਦਿਨ ਠਹਿਰ ਗਿਆ, ਮੈਨੂੰ ਪਤਾ ਸੀ ਮੈਂ ਉਹ ਸਾਰੇ ਪਰਿਵਾਰ ਨੂੰ ਕਦੇ ਬਾਣੀ ਪੜ੍ਹਨ ਵਾਲੇ ਪਾਸੇ ਲਾਇਆ ਸੀ, ਉਹਨਾਂ ਨੂੰ ਨਿਤਨੇਮ ਦੀ ਬਾਣੀ ਸਿਖਾਈ ਸੀ, ਪਰ ਜਿੱਦਣ ਮੈਂ ਉਹਨਾਂ ਦੇ ਘਰ ਠਹਿਰਿਆ ਮੈਨੂੰ ਬੜੀ ਹੈਰਾਨੀ ਹੋਈ, ਉਦੋਂ ਟੀ ਵੀ ਹਾਲੀ ਨਵਾਂ ਨਵਾਂ ਆਇਆ ਸੀ, ਮੇਰੇ ਵਾਸਤੇ ਵੀ ਬਿਲਕੁਲ ਨਵੀਂ ਚੀਜ਼ ਸੀ। ਪਰ ਮੈਂ ਕੀ ਦੇਖਿਆ ਕਿ ਸਾਰਾ ਪਰਿਵਾਰ ਟੀ ਵੀ ਅੱਗੇ ਬੈਠਾ ਹੋਇਆ। ਮੈਨੂੰ ਪੁੱਛਣਗੇ ਬਾਬਾ ਜੀ ਕੈਸਾ ਲੱਗਿਆ, ਮੈਂ ਕਿਹਾ ਵੀ ਕੈਸਾ ਲੱਗਣਾ ਸੀ, ਅੱਜ ਤੁਸੀਂ ਰਹਿ ਰਾਸ ਦਾ ਪਾਠ ਤਾਂ ਕੀਤਾ ਹੀ ਨਹੀਂ, ਬੜੇ ਸ਼ਰਮਿੰਦੇ ਹੋ ਗਏ। ਮੇਰਾ ਮਤਲਬ ਕਹਿਣ ਤੋਂ ਕਿ ਇਹਨਾਂ ਚੀਜ਼ਾਂ ਵਿੱਚ ਫਸ ਕੇ ਅਸੀਂ ਉਸ ਅਸਲ ਮਕਸਦ ਤੋਂ ਦੂਰ ਚਲੇ ਗਏ, ਤਾਂ ਫਿਰ ਠੀਕ ਕਿਹਾ ਮਹਾਰਾਜ ਨੇ, ਅਨਕ ਰਸਾ ਖਾਏ ਜੈਸੇ ਢੋਰ, ਮੋਹ ਕੀ ਜੇਵਰੀ ਬੰਦੇ ਹੋ ਚੋਰ। ਮ੍ਰਿਤਕ ਦੇ ਸਾਧ ਸੰਗ ਬੇਹੂਨਾ, ਆਵਤ ਜਾਤ ਜੋਨੀ ਦੁੱਖ ਖੀਨਾ। ਰਹਾਓ ਅਨਕ ਬਸਤਰ ਸੁੰਦਰ ਪਹਿਰਾਇਆ, ਜਿਉਂ ਡਰਨਾ ਖੇਤ ਮਾਹੇ ਡਰਾਇਆ। ਸਗਲ ਸਰੀਰ ਆਵਤ ਸਭ ਕਾਮ, ਆਖਿਆ ਕੰਨ ਦੇ ਕੇ ਸੁਣੋ, ਹਰ ਪਸ਼ੂ ਦਾ ਸਰੀਰ ਕੰਮ ਆਉਂਦਾ ਹੈ, ਉਹਦੀਆਂ ਹੱਡੀਆਂ ਵੀ ਕੰਮ ਆਉਂਦੀਆਂ ਨੇ, ਉਹਦਾ ਮਾਸ ਵੀ ਕੰਮ ਆਉਂਦਾ, ਉਹਦੀ ਖਲੜੀ ਵੀ ਕੰਮ ਆਉਂਦੀ ਹੈ। ਅੱਜ ਬੰਦੇ ਦੇ ਸਰੀਰ ਨੂੰ ਕੀ ਕਿਹਾ ਜਾਏ? ਬਈ ਜਿਸ ਮਕਸਦ ਲਈ ਆਇਆ ਉਹ ਤਾਂ ਕੀਤਾ ਨਹੀਂ, ਇਹ ਠੀਕ ਹੈ। ਅੱਜ ਬਹੁਤ ਸਾਰੇ ਗਿਆਨਵਾਨ ਗੁਰਬਾਣੀ ਦੇ ਅਰਥ ਕੁਝ ਹੋਰ ਹੀ ਤਰੀਕੇ ਨਾਲ ਕਰਨ ਲੱਗ ਪਏ, ਉਹ ਜੀ ਬੰਦੇ ਦੇ ਅੰਦਰੋਂ ਪਸ਼ੂ ਪੋਣਾ ਮਰ ਜਾਏ, ਇਹ ਹੋ ਜਾਏ, ਨਹੀਂ ਨਹੀਂ, ਮਹਾਰਾਜ ਨੇ ਤਾਂ ਸਰਲ ਭਾਸ਼ਾ ਵਿੱਚ ਸਮਝਾਇਆ ਸੀ ਕਿ ਨਰੂ ਮਰੈ ਨਰ ਕਾਮ ਨਯਾ ਵੈ, ਪਸ਼ੂ ਮਰੈ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਜਿਸ ਨਜ਼ਰੀਏ ਨਾਲ ਜੋ ਗੱਲ ਗੁਰੂ ਸਾਹਿਬ ਨੇ ਸਮਝਾਈ ਉਹਨੂੰ ਸਮਝਣ ਦਾ ਯਤਨ ਕਰ। ਅੱਜ ਕਈ ਹੁਜਤਾਂ ਕਰਨਗੇ, ਨਹੀਂ ਜੀ ਅੱਜ ਤਾਂ ਬੰਦੇ ਦੀਆਂ ਅੱਖਾਂ ਵੀ ਕੰਮ ਆਉਂਦੀਆਂ ਨੇ, ਅੱਜ ਬੰਦੇ ਦੀ ਫਲਾਣੀ ਚੀਜ਼ ਵੀ। ਮੈਂ ਕਹਿੰਦਾ ਠੀਕ ਹੈ, ਸਾਇੰਸ ਨੇ ਖੋਜ ਕੀਤੀ ਹੈ, ਪਰ ਜਿਸ ਸਮੇਂ ਮੇਰੇ ਗੁਰਦੇਵ ਨੇ ਗੱਲ ਕਹੀ ਹੈ, ਜਿਸ ਨਜ਼ਰੀਏ ਨਾਲ ਕਹੀ ਹੈ, ਉਹਨੂੰ ਦੂਰ ਨਾ ਕਰੋ। ਮਹਾਰਾਜ ਕਹਿ ਰਹੇ ਨੇ ਸਗਲ ਸਰੀਰ ਆਵਤ ਸਭ ਕਾਮ, ਨਿਫਲ ਮਨੁੱਖ ਜਪੈ ਨਹੀਂ ਨਾਮ। ਮਨੁੱਖਾ ਦੇਹੀ ਵਰਗਾ ਅਮੋਲਕ ਸਰੀਰ ਜਿਸ ਨੂੰ ਮਿਲਿਆ ਹੋਵੇ ਤਾਂ ਉਹ ਫਿਰ ਨਾਮ ਨਾ ਜਪੇ, ਔਰ ਉਹ ਤਰ੍ਹਾਂ ਤਰ੍ਹਾਂ ਦੀਆਂ ਹੁਜਤਾਂ ਕਰੇ, ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦੇਵੇ, ਤਾਂ ਗੱਲ ਕੀ? ਮਹਾਰਾਜ ਕਹਿੰਦੇ ਨੇ ਜਿਹੜਾ ਸਾਡਾ ਜੀਵਨ ਦਾ ਮਕਸਦ ਹੈ,
ਉਹਨੂੰ ਨਾ ਭੁੱਲੋ ਭਾਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਕਹਿੰਦੇ ਨੇ, ਜਿਨੀ ਐਸਾ ਹਰ ਨਾਮ ਨਾ ਚੇਤੇ ਹੋ, ਸੇ ਕਾਹੇ ਜਗ ਆਏ ਰਾਮ ਰਾਜੇ, ਮਾਨੁਖ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਭਾਈ ਹੋਰਨਾਂ ਦੇ ਸਰੀਰ ਕੰਮ ਆਉਂਦੇ ਹੋਣਗੇ, ਪਰ ਜਿਹੜਾ ਮਨੁੱਖ ਹੈ ਜੇ ਇਹ ਨਾਮ ਨਹੀਂ ਜਪਦਾ, ਇਹਦਾ ਸਰੀਰ ਕਿਹੜੇ ਕੰਮ ਹੈ? ਇਹਨੂੰ ਤਾਂ ਫੂਕਣ ਵਾਸਤੇ ਵੀ ਕਈ ਮਨ ਲੱਕੜਾਂ ਚਾਹੀਦੀਆਂ। ਗੱਲ ਕੀ, ਜਿਸ ਮਕਸਦ ਨਾਲ ਸਤਿਗੁਰੂ ਸਾਨੂੰ ਟੁੰਬ ਰਹੇ ਨੇ, ਜਗਾ ਰਹੇ ਨੇ, ਸਮਝਾ ਰਹੇ ਨੇ, ਉਹਨੂੰ ਸਮਝੀਏ। ਤੋ ਸਾਰੇ ਸ਼ਬਦ ਦੇ ਅੰਦਰ ਇਹੀ ਪ੍ਰੇਰਨਾ ਹੈ। ਫਿਰ ਅਖੀਰ ਵਿੱਚ ਕਿਹਾ, ਕਹੋ ਨਾਨਕ ਜਾ ਕੋ ਭੈ ਦਿਆਲਾ, ਸਾਧ ਸੰਗ ਮਿਲ ਭਜੈ ਗੋਪਾਲਾ। ਨਾਨਕ ਜੀ ਫਰਮਾਉਂਦੇ ਨੇ, ਜਾ ਕੋ ਭੈ ਦਿਆਲਾ, ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਹੋ ਜਾਏ, ਉਹ ਫਿਰ ਗੁਰੂ ਦੀ ਸੰਗਤ ਵਿੱਚ ਮਿਲਦਾ। ਅਤੇ ਜਿਹੜਾ ਗੁਰੂ ਦੀ ਸੰਗਤ ਵਿੱਚ ਮਿਲ ਜਾਂਦਾ, ਉਹ ਫਿਰ ਭਜੈ ਗੋਪਾਲਾ। ਇੱਥੇ ਗੋਪਾਲਾ ਅੱਖਰ ਦੇ ਗੱਗੇ ਨੂੰ ਦੋ ਮਾਤਰਾ ਨੇ, ਹੋੜਾ ਵੀ ਹੈ ਅਤੇ ਔਂਕੜ ਵੀ ਹੈ। ਕਈ ਪ੍ਰੇਮੀ ਪੁੱਛਦੇ ਨੇ, ਜੀ ਇਹ ਕਿਹੜੀ ਬੋਲਣੀ ਹੈ? ਦੇਖੋ, ਦੋਵੇਂ ਮਾਤਰਾ ਇੱਕੋ ਸਮੇਂ ਨਹੀਂ ਬੋਲੀਆਂ ਜਾ ਸਕਦੀਆਂ। ਨਿਯਮ ਇਹ ਹੈ ਕਿ ਇੱਥੇ ਅਸਲ ਦੇ ਉਲਟ ਬੋਲਣਾ। ਅਸਲ ਸ਼ਬਦ ਹੈ ਗੋਪਾਲਾ, ਇੱਥੇ ਮਾਤਰਾ ਘਟਾਉਣ ਲਈ ਮਹਾਰਾਜ ਨੇ ਗੋਪਾਲਾ ਕਿਹਾ। ਆਓ ਅਸੀਂ ਵੀ ਅਰਦਾਸ ਕਰੀਏ, ਹੇ ਸੱਚੇ ਪਾਤਸ਼ਾਹ, ਜੇ ਸਾਨੂੰ ਮਨੁੱਖਾ ਜਨਮ ਬਖਸ਼ਿਆ ਜੇ, ਤਾਂ ਫਿਰ ਇਹ ਵੀ ਕਿਰਪਾ ਕਰੋ ਅਸੀਂ ਤੁਹਾਡਾ ਪਵਿੱਤਰ ਨਾਮ ਜਪੀਏ। ਕਿਉਂਕਿ ਬਾਣੀ ਗੁਰੂ ਜੀ ਕਹਿੰਦੇ ਨੇ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਕਿਤਨੇ ਪ੍ਰਮਾਣ ਦੇ ਕੇ ਸਮਝਾਇਆ, ਇਹ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕਹਿ, ਕਿਆ ਤੁਦ ਕਰਮ ਕਮਾਇਆ। ਫਿਰ ਆਪਣੀਆਂ ਲਿਸਟਾਂ ਸੁਣਾਉਣ ਲੱਗ ਜਾਂਦਾ, ਮੈਂ ਇੰਨੀਆਂ ਕੋਠੀਆਂ ਬਣਾਈਆਂ, ਇੰਨੀਆਂ ਕਾਰਾਂ ਖਰੀਦੀਆਂ। ਉਹ ਮਹਾਰਾਜ ਕਹਿੰਦੇ, ਗੱਲ ਸੁਣ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਸ ਪਰਮਾਤਮਾ ਨੇ ਤੇਰੀ ਰਚਨਾ ਰਚੀ, ਉਹਨੂੰ ਤਾਂ ਤੂੰ ਯਾਦ ਨਹੀਂ ਕੀਤਾ। ਮੈਂ ਕਈ ਵਾਰੀ ਕਹਿੰਦਾ, ਜੇ ਘਰੋਂ ਘਰ ਵਾਲੇ ਕਹਿਣ ਆਹ ਕੰਮ ਕਰਕੇ ਆਓ ਜੀ, ਤੁਸੀਂ ਸਾਰਾ ਦਿਨ ਬਾਜ਼ਾਰ ਵਿੱਚ ਧੱਕੇ ਖਾ ਜਾਓ ਅਤੇ ਖਾਲੀ ਹੱਥ ਘਰ ਮੁੜ ਜਾਓ, ਉਹ ਪੁੱਛਣ ਜੀ ਉਹ ਚੀਜ਼ ਲਿਆਇਓ, ਹੈ ਨਹੀਂ ਜੀ ਉਹ ਤਾਂ ਮੈਂ ਭੁੱਲ ਗਿਆ, ਫਿਰ ਉਹ ਕਹਿਣਗੇ ਤੁਹਾਡੇ ਜਾਣ ਦਾ ਕੀ ਫਾਇਦਾ। ਸੱਚਮੁੱਚ ਇਸੇ ਤਰ੍ਹਾਂ ਜੇ ਮਨੁੱਖਾ ਦੇਹੀ ਵਿੱਚ ਆ ਕੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਦੇ, ਤਾਂ ਮਹਾਰਾਜ ਕਹਿੰਦੇ ਨੇ ਫਿਰ ਉਹਨਾਂ ਪਸ਼ੂਆਂ 'ਤੇ ਢੋਰਾਂ ਵਰਗੇ ਹੀ ਹਾਂ। ਕਹੋ ਨਾਨਕ ਜਾ ਕੋ ਭੈ ਦਿਆਲਾ, ਸਾਧ ਸੰਗ ਮਿਲ ਭਜੈ ਗੋਪਾਲਾ। ਜਿਨ੍ਹਾਂ ਉੱਤੇ ਵਾਹਿਗੁਰੂ ਦਿਆਲ ਹੋ ਜਾਏ ਉਹਨਾਂ ਨੂੰ ਸੋਝੀ ਆ ਜਾਂਦੀ, ਅਤੇ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ ਉਹ ਫਿਰ ਗੁਰੂ ਸੰਗਤ ਵਿੱਚ ਮਿਲ ਕੇ ਉਸ ਗੋਪਾਲ ਦਾ ਸਿਮਰਨ ਕਰਦੇ ਨੇ ਔਰ ਉਹਦਾ ਸ਼ੁਕਰਾਨਾ ਕਰਦੇ ਨੇ। ਸਾਰੇ ਸ਼ਬਦ ਤੋਂ ਸਾਨੂੰ ਇਹ ਸਿੱਖਿਆ, ਇਹ ਪ੍ਰੇਰਨਾ ਮਿਲ ਰਹੀ ਹੈ। ਆਓ ਇਸ ਪ੍ਰੇਰਨਾ ਤੋਂ ਪ੍ਰੇਰਿਤ ਹੋ ਕੇ ਗੁਰੂ ਦੇ ਦੱਸੇ ਮਾਰਗ 'ਤੇ ਚੱਲੀਏ, ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰੀਏ, ਨਾਮ ਜਪੀਏ, ਅਤੇ ਸਾਰਾ ਦਿਨ ਵੀ ਉੱਠਦਿਆਂ ਬਹਿੰਦਿਆਂ ਉਹਦੀ ਯਾਦ ਵਿੱਚ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।